我跟你讲，ਬਖਸ਼ੀ ਗਈ ਆ ਜਾਂਦੇ ਜਾਂਦੇ ਸਾਡਾ ਕੰਮ ਕਰ ਬੁੱਲਾ ਨਵਾਬ ਕਹਿਣ ਲੱਗਾ ਕਿਹੜਾ ਕੰਮ ਕਹਿੰਦੇ ਜੀ ਆਹ ਬੁੱਚਰ ਕਸਾਈ ਸਾਡੇ ਅੱਖਾਂ ਦੇ ਸਾਹਮਣੇ ਗਊਆਂ ਕਤਲ ਕਰਦੇ ਆ ਸਾਡੇ ਕੋਲੋਂ ਵੇਖ ਨਹੀਂ ਹੁੰਦੇ ਇਹਨਾਂ ਨੂੰ ਕੁਝ ਸਮਝਾਉਣਾ ਕਰ ਜੋ ਇਉਂ ਦੱਸਦੇ ਆ ਬਈ ਦੁੱਲੇ ਨਵਾਬ ਨੇ ਸਮਝਾਉਣਾ ਕੀ ਕੱਢੀ ਮਿਆਨ ਦੇ ਵਿੱਚੋਂ ਤੇਗ 15 ਕਸਾਈਆਂ ਦੇ ਸਿਰ ਕਲਮ ਕਰ ਦਿੱਤੇ ਇਹਨਾਂ ਦੀਆਂ ਔਰਤਾਂ ਚਿੱਟਾ ਕੱਪੜਾ ਲਬੇੜ ਕੇ ਖੂਨ ਦੇ ਨਾਲ ਕਚਹਿਰੀ ਦੇ ਵਿੱਚ ਪੇਸ਼ ਹੋ ਗਈਆਂ ਅਕਰ ਬਾਦਸ਼ਾਹ ਪੁੱਛਦਾ ਮੇਰੇ ਕੀ ਤੋਹਫਾ ਲੈ ਕੇ ਆਈਆਂ ਕਹਿੰਦੇ ਤੋਹਫਾ ਕਾਹਦਾ ਆ ਜਿਹੜਾ ਹੁਣੇ ਹੁਣੇ ਬਗਿਆੜ ਛੱਡਿਆ ਇਹਨੇ ਤਾਂ ਸਾਡੇ ਪਤੀਆਂ ਨੂੰ ਪਾੜ ਛੱਡਿਆ ਇਹ ਪਾਪੀ ਨੂੰ ਕਾਹਨੂੰ ਛੱਡਣਾ ਸੀ ਇਹ ਦੁੱਲੇ ਨਵਾਬ ਨੂੰ ਤਾਂ ਮਾਰ ਦੇਣਾ ਚੰਗਾ ਸੀ ਲਓ ਮਿਹਰਬਾਨ ਉਸੇ ਤਰ੍ਹਾਂ ਇਹ ਅਕਬਰ ਬਾਦਸ਼ਾਹ ਨੇ ਫਿਰ ਆਪਣੇ ਪੁੱਤਰ ਸੇਖੂ ਨੂੰ ਆਵਾਜ਼ ਮਾਰੀ ਉਹ ਪੁੱਤਰ ਸੇਖੂ ਕਹਿੰਦਾ ਹਾਂ ਅੱਬਾ ਜਾਨ ਹੁਣ ਕੀ ਹੋਇਆ ਆ ਵੇਖ ਤੇਰੇ ਧਰਮ ਦੇ ਭਾਈ ਦੁੱਲੇ ਨਵਾਬ ਨੇ
फिर बुरे काम करने शुरू कर दिते मेरे उस तरह हूँ मैं करा तो करा कि उसे कहा नंगी तेग पन का बीड़ा दिते बच्च मैदान दे रख कहता दूना मनसब मैं करूँ और रखूंगा सज्जे पख पर वक्त मुगल यार ने बीड़ा लिया मैदानों चक फिर चढ़िया फौजा दियारियां पी जा लफ बज गया बिगल कूचदा आदम चढ़िया लख ए फौजा दुले ने वेखिया ते लगी आ काल जे सट फिर खड़ा फराटे मारदा जिमे सान खड़ा बिच सत कहना माता बत्ती तारा बख्श दे ते गाना बन दे नहीं सच्चे हथ फिर दुल्ला घोड़ी ते चढ़ गया करके पै गया चट वट वट तेगा मारदा के फिर डोल डोल पैंदी रत लड़दे दुल्ले नवाब नू ते वीरे पैर गुजर गए अठ भुख ने जलबा दे लिया ते लिया काल जा चट ते डोनी थकदा सूरमा ते फिर लड़नो नहीं करदा बस खुस गए बंद जुबान दे जिमे टुटे जहाजो फट इधर लद्दी ने पल्लू फेरिया बे पुत हुण लड़नो कर जा बस कहिंदे वक्त मुगल यार ने तौले लै दाड़ी दे पट अपने बड़े पुत्र नू आखदा पुत्र हुण ला दे तौलिया दी रख पुत्र दुल्ले नवाब मत्था लाई उथे कहा कहिंदे बख्त मुगल यार दा बड़ा पुत सुल्तान ओ भी घोड़ी छेड़ के आ गया विच मैदान कहिंदा किथे आ ओ लद्दी दा सूरमा जिहनू कहिंदे आ शेर जवान संगियो फड़के उस दी मैं कढ वखावा जान मैं बड़े बड़े मारे सूरमे भारे आ पहलवान इनिया गल्ला सुन के ते दुल्ला आ गया विच मैदान मुगल ने बरछी मारी जोड़ के होके कहरवान दुल्ले ने रोकी आ गैंडे दी ढाल ते फिर लाके सारा तान फिर दुल्ले ने मारी जोड़ के एक डिगया जमीन ते आना कहंदे डिगदे ने पानी मंगया फेर वही या कहंदा दुल्लिया बख्श ला मेरी जान कहंदा तेनू इत्थे पानी ना मिलया तू पीवी अगले जफान
मेहरबान आजो जी जरूर ओ मुगल पुछदे आ राइया पांदिया पिंडी दुले दी किन्नी दूर दूर ओ वैरी ता कहंदे आ खड़ी फिर मित्रा कहंदे दूर ओ दीनिया दुले दिया बैठका फिर मैली बरसे नूर डेरे विच पिंडी दे लाते हुण रब नूं जो मंजूर आके मेहरबान इसे तरह पट्टियां पिंडी नूं मिर्जे निजामदीन ने घेरा पाया इधर दुले नवाब ने जंग दी तैयारी की ता सूरमे नूं मंदे सगन होए इने सोचा यारो जंग नूं चले आ खौरा जीत होनी आ ते खौरा हार होनी आ एक बार मैं पुछ पुआ के आवां काजी दे कोले पुछ पाउण दी खातर दुला नवाब चलिया गया दुले नवाब ने नवाब नूं काजी ने झूठ बोलिया ओ दुलिया कित लुक छुप जा तेन दे तेरी हार दे नजर आउंदे आ चौथे नूं तेरी जीत होनी आ दुले नवाब ने सोचा मैं नानकी चरनोट शहर दे विच कट के आउणा लो मेहरबान दुले नवाब ने नानकियां दी तैयारी कर ली माता लद्दी ने सोचिया इधरों मिर्जे निजामदीन दा खत आया ओ कहिंदा मेरे नाल आके मत्था लाओ मेरे पुत्र दे ना कोई जंगी कपड़ा ना कोई जंगी हथियार मेरा पुत्र चलिया ते चलिया किधर नूं आ भजी आई माता लद्दी ने यों करके आके घोड़ी दी बाघ नूं हथ पा लिया उत्थे कहा कहिंदे फड़ के घोड़ी दी बाघ नूं माता लद्दी ने मारी ता बेपत राती सुपना आ गया कहंदी यह सुपना बुरी बला मेरे मौत ने मुक्कियां मारियां अकाल जे बिच टका बे बूरा चोटा चौ रिया मुगलां दी कुठिया या ओदा मास्क नालिया वड्डिया फिर लिया कबाब बना कहंदी पुत किदा पौण कल जोगना ओ रहियां राग बना नारद के कह करके हसया बे पुत अपने बनेरे ते आ कहंदी जे आ पुत फरीदा हथी तेग अठा तेगा मारी जोड़ के ते भजना दे मुगलां दियां मेहरबान जिस वेले कहा कहंदी पुत्र दुलिया सानू छड के ना जाई राती मैनू मंदे सुपने आए आ ਇਹ ਦੁੱਲਾ ਨਵਾਬ ਕਹਿੰਦਾ ਮਾਤਾ ਜੰਗ ਦੀਆਂ ਗੱਲਾਂ ਕੀਤੀਆਂ ਰਾਤ ਨੂੰ ਚੇਤੇ ਆ ਜਾ ਕਰਦੀਆਂ ਇਹ ਕਦੇ ਸੁਪਨੇ ਸੱਚ ਨਹੀਂ ਹੋਇਆ ਕਰਦੇ ਲਓ ਮਿਹਰਬਾਨ ਉੱਥੇ ਕਿਹਾ ਕਿ ਉਹ ਦੁੱਲਾ ਬੋਲਿਆ ਮਾਤਾ ਨੂੰ ਕਹੇ ਸੁਣਾ ਮਾਤਾ ਮੈਂ ਦੁੱਲਾ ਦੁਪਹਿਰਾ ਹਾੜਦਾ
ਤੇ ਫਿਰ ਸੌਣ ਦਾ ਵਗਾ ਦਰਿਆ ਮੇਰੇ ਮੂਹਰੇ ਮੁਗਲਿਓ ਉੱਡਣਗੇ ਜਿਵੇਂ ਪਿੱਪਲੀ ਪੱਤ ਪਦਾ ਮੇਰੇ ਮੂਹਰੇ ਮੁਗਲਿਓ ਉੱਡਣਗੇ ਜਿਵੇਂ ਦਾਤੀ ਦੇ ਮੂਹਰੇ ਮੈਂ ਸਿਰ ਮੁਗਲਾਂ ਦੇ ਵੱਢ ਕੇ ਤੂੰ ਬਾਣਾ ਵਿੱਚ ਖੁਣਾ ਤੈਨੂੰ ਗੱਲਾਂ ਕੀਤੀਆਂ ਰਾਤ ਨੂੰ ਚੇਤੇ ਜਾਂਦੀਆਂ ਆ ਇਹ ਸੁਪਨੇ ਸੱਚ ਨੀ ਹੋਣ ਦੇ ਫਰਮਾ ਚੰਦਨ ਮੇਰੀ ਹਾਰ ਦੇ ਕਿਤੇ ਬਹਿ ਕੇ ਲਾਉਣਗਾ ਦਿਨ ਚੌਥੇ ਨੂੰ ਵੇਖ ਲੈ ਮੱਥਾ ਦੇਊਂਗਾ ਮੁਗਲਾਂ ਦੇ ਨਾਲ ਆਪਣੀ ਮੱਤ ਦੇ ਨਾਲ ਸਾਡੇ ਅੰਕਲ ਜੀ ਇਹ ਮਠੱਡੇ ਤੋਂ ਨੇ ਸੈਕਟਰੀ ਸਾਹਿਬ ਹਾਂਜੀ ਲਓ ਜੀ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਨੇ ਆਪਣੇ ਉਸਤਾਦ ਬਾਬਾ ਜੀ ਦੇ ਦਰਦਾਰ ਸਿੰਘ ਟੈਂਡੇ ਵਾਲੇ ਉਹਨਾਂ ਦੇ ਨਾਂ 'ਤੇ 100 ਰੁਪਏ ਭੇਜਿਆ ਬਹੁਤ ਬਹੁਤ ਮਾਲਕ ਚੜ੍ਹਦੀਆਂ ਕਲਾ ਵਿੱਚ ਰੱਖੇ ਜਾਂ ਦੁੱਗਣੀ ਰਾਤ 'ਚ ਆਪਣੀ ਤਰੱਕੀ ਬਖਸ਼ੇ ਹੋਰ ਵੀ ਜਿਹੜੇ ਖਜ਼ਾਨੇ ਵਿੱਚੋਂ ਮਾਇਆ ਹੀ ਆ ਮਾਲਕ ਜਾਣੇ ਜਾਣਾ ਖਜ਼ਾਨੇ ਭਰਪੂਰ ਕਰੇ ਲਓ ਮਿਹਰਬਾਨ ਲੈ ਕੇ ਉਹ ਵਰਤੀਆਂ ਉੱਥੇ ਹੀ ਹੁਣ ਮਾਤਾ ਲੱਦੀ ਨੇ ਮਾਰੀਆਂ ਆਵਾਜ਼ਾਂ ਦੁੱਲੇ ਦੀ ਔਰਤ ਨੂੰ ਪੁੱਲਰਾਂ ਨੂੰ ਨੀ ਪੁੱਲਰਾਂ ਕਹਿੰਦੀ ਹਾਂ ਮਾਤਾ ਕੀ ਹੋਇਆ ਆ ਕਹਿੰਦੀ ਤੇਰੇ ਸਿਰ ਦਾ ਸੱਤ ਤੇਰੇ ਮੂੰਹ ਦਾ ਨੱਕ ਤੇਰਾ ਮਜਾਜੀ ਖਿਦਾ ਨੀ ਤੇਰਾ ਪਤੀ ਤੇਰਾ ਪਰਮੇਸ਼ਰ ਅੱਜ ਮੈਦਾਨ ਛੱਡ ਕੇ ਭੱਜ ਚੱਲਿਆ ਨੂੰ ਕੋਈ ਤਾਨਾ ਮੇਣਾ ਮਾਰ ਖਬਰਾ ਤੇਰੇ ਕਹਿਣ ਤੇ ਰੁਕ ਜਾਵੇ ਲਓ ਮਿਹਰਬਾਨ ਇਧਰੋਂ ਮਾਤਾ ਲੱਦੀ ਦਾ ਐਂ ਕਰਕੇ ਘੋੜੀ ਦੀ ਬਾਗ ਨੂੰ ਹੱਥ ਪਾਇਆ ਹੋਇਆ ਮਾਤਾ ਲੱਦੀ ਨੇ ਛੱਡਿਆ ਜਾ ਕੇ ਦੁੱਲੇ ਦੀ ਔਰਤ ਭੁੱਲਰਾਂ ਨੇ ਘੋੜੀ ਦੀ ਬਾਗ ਨੂੰ ਐਂ ਕਰਕੇ ਹੱਥ ਪਾ ਲਏ ਉੱਥੇ ਕਿਹਾ ਕਹਿੰਦੇ ਫੜ ਕੇ ਘੋੜੀ ਦੀ ਬਾਗ ਨੂੰ ਕੁੱਕੀ ਭੁੱਲਰ ਵਨ ਪਿੱਟ ਪਿੱਟ ਕੇ ਕਮਲੀ ਹੋ ਗਈ
फरसाती सटदी भन मैं दुल्या राती सुपना आ गया ए सुपना बुरी बलांदा कहंदी मेरे नक दा कोका डग पिया ते फिर कहंदी कांटे ना रह गए कन्न बे पंदे नत मरदा नु मामले ते तू खैर खुदा तो मंग मैं तीया पारे राजपूत दी कहंदी फिर आप करूंगी जंग अगे अंदरों बाहर ना निकली अज देखण रहां दे चंद मैं ता आप लड़ाइयां करूंगी बे लाके चूड़े वाली वंग मेरे मूहे दा मुगले उड़नगे किवें उड़दे हरन पतंग कहंदी तू बैठ लड़ाइयां वेख ली बे पल के की खुलणगे रंग कहंदी जे कीदी होके चलिया ते मेरी लत हेठ दी रंग कहंदी वड्डा सूरमा बणिया फिरदा अंदर बण के बैठ जा मैं आपे लड़ाइयां करूंगी ए सूरमियां दी रीत नी के मैदान नू छड़ के भज जाना वैरी नू वेख के भज जाना हुण पिठ विखाउण लगे आ उत्थे कहा गीती होके चलिया मेरी लत हेठ दी लंघ बे मैं भैन ते तू अज तो मेरा भाई आ मेरे मुड़ना चढ़ी पलंग कहंदी चिट्टी तू पा ला कगरी या किसे बन जा सेठ दी राना जा बैठ द्वारे तकिए घोट के पी ला भंग मेरे पादा पतिया मर गया बे मैं बुलरा होगी रंड इक दुल्हे दी औरत फड़ के घोड़ी दी बाग नू दुल्हे नू ताने मार दिया पला भाई केड़े जवाक के मार दिया ਮੋਰਦਾ ਮੁੜੇ ਨਾ ਕਬਰ ਸਥਾਨ ਵਿੱਚ ਹੁੰਡੀ ਰਨ ਨਾ ਖਜਮਦੀ ਨਾ ਪਰਦੀ ਭਾਵਾਂ ਸੂਰਮਾ ਹੋਵੇ ਜਹਾਨ ਵਿੱਚੋਂ
ਆਜੂਗਾ ਤੈਨੂੰ ਦੜਾ ਦੜ ਦੜਾ ਦੜ ਦੜਾ ਦੜ ਦੜਾ ਦੜ ਦੜਾ ਦੜ ਘੋੜੀ ਦਾ ਸਵਾਰ ਚੜਿਆ ਤੁਰਿਆ ਜਦੋਂ ਜਾਂਦਾ ਤਾਂ ਮਿਹਰਬਾਨ ਇਹਨੇ ਬਾਜਾ ਮਾਰ ਗਿਆ ਉਹ ਦੁੱਲਿਆ ਮੇਰੀ ਭਰਜਾਈ ਭੁੱਲਰਾ ਤੇ ਮਾਤਾ ਲੱਤੀ ਦੇ ਨਾਲ ਤੇਰਾ ਕੰਜਰਾ ਕੀ ਕਲੇਸ਼ ਪਾਇਆ ਹੋਇਆ ਉਹਨੇ ਵੀਰੇ ਜਿਹੜੇ ਪਿਛਲੇ ਸਮੇਂ ਦੇ ਵਿੱਚ ਔਰਤਾਂ ਸੀ ਉਹ ਪਰਾਏ ਮਰਦ ਦੀ ਸ਼ਰਮ ਬੜੀ ਮੰਨਿਆ ਕਰਦੀਆਂ ਸੀ ਜਿਹੜੀਆਂ ਵੇ ਹੁਣ ਦੀਆਂ ਆ ਹੁਣ ਦੀਆਂ ਤੁਹਾਨੂੰ ਪਤਾ ਫਿਰ ਬੰਦੇ ਦੇ ਕੋਲ ਹੋ ਖੜਦੀਆਂ ਲਓ ਮਿਹਰਬਾਨ ਇਸੇ ਤਰ੍ਹਾਂ ਜਦੋਂ ਇਹਨੇ ਬਾਜਾਂ ਮਾਰੀਆਂ ਕਹਿੰਦਾ ਕੀ ਕਲੇਸ਼ ਪਾਇਆ ਹੋਇਆ ਦੁੱਲਿਆ ਤੇਰਾ ਇਹਨੇ ਦੁੱਲੇ ਦੀ ਔਰਤ ਨੇ ਸ਼ਰਮ ਦੀ ਮਾਰੀ ਨੇ ਘੋੜੀ ਦੀ ਬਾਗ ਨੂੰ ਹੱਥ ਛੱਡ ਦਿੱਤੀ ਇਹਨੇ ਬਾਜਾਂ ਮਾਰੀਆਂ ਕਹਿੰਦਾ ਆਵੇ ਦਾਦੂ ਖਾਂ ਡੋਗਰਾ ਆਪਾਂ ਬਹਿ ਕੇ ਕਰੀਏ ਗੱਲ ਆ ਪੁੱਠਾ ਲਫੇੜਾ ਮਾਰ ਕੇ ਔਰਤਾਂ ਘਰ ਨੂੰ ਗੱਲ ਆ ਉਹ ਮੈਂ ਦੁੱਲਾ ਦੁਪਹਿਰਾ ਹਾੜਦਾ ਤੇ ਫਿਰ ਆ ਕੇ ਪਾ ਦੂੰਗਾ ਤਰ ਥੱਲ ਉਹ ਜਦੋਂ ਚੜੂਗਾ ਪੁੱਤ ਫਰੀਦ ਦਾ ਤੇ ਫਿਰ ਕਿਹੜਾ ਲਊਗਾ ਖੱਲ ਮੈਂ ਤੇਗਾ ਮਾਰੂ ਜੋੜ ਕੇ ਤੇ ਲਾ ਦੇਊਂਗਾ ਮੁਗਲਾਂ ਦੀ ਖੱਲ ਉਹ ਸਣੇ ਤਖਤ ਲਾਹੌਰ ਦਾ ਮੈਂ ਦਿੱਲੀ ਵੀ ਲਊਂਗਾ ਮੱਲ ਇੰਨੀਆਂ ਗੱਲਾਂ ਕਰਕੇ ਦੁੱਲਾ ਪੈਂਦਾ ਚੱਲ ਉਹਦੀ ਘੋੜੀ ਪੁੱਤਰੀ ਪਾਉਣ ਦੀ ਕਈ ਨਾਲ ਹਵਾ ਦੇ ਰਾਲਾ ਉਹ ਦੁੱਲਾ ਭੱਜ ਕੇ ਨਾਨਕੀ ਵੜ ਗਿਆ ਤੇ ਜਿਹੜਾ ਲੱਦੀ ਵਾਲਾ ਮੱਲ ਦੁੱਧ ਮੱਖਣ ਦਾ ਪਾਲਿਆ ਦੁੱਲਾ ਨਵਾਬ ਨਾਨਕਿਆਂ ਨੂੰ ਚਲਿਆ ਗਿਆ ਮਗਰ ਕੌਣ ਰਹਿ ਗਿਆ ਦੁੱਲੇ ਨਵਾਬ ਦਾ ਇੱਕ ਬੜਾ ਭਾਈ ਮਿਹਰੂ ਛੋਟੇ ਹੁੰਦੇ ਨੂੰ ਡੋਡਾਂ ਦਾ ਐਬ ਲੱਗ ਗਿਆ ਮਾਵੇ ਫੀਮ ਦੇ ਖਾ ਲੈਣੇ ਮੈਂ ਫੜਦਾ ਜਾ ਕੇ ਬੈਠ ਜਾਣਾ ਸਬਰ ਸ਼ੁਕਰ ਦੇ ਨਾਲ ਦਿਨ ਕੱਟੀਆਂ ਕਰਦਾ ਮਿਹਰਬਾਨ ਇਸੇ ਤਰ੍ਹਾਂ ਫਿਰ ਮਾਤਾ ਲੱਤੀ ਨੇ ਆਵਾਜ਼ਾਂ ਮਾਰੀਆਂ ਇਹ ਦੁੱਲੇ ਦੀ ਔਰਤ ਨੂੰ ਭੁੱਲਰਾ ਨੂੰ ਨੀ ਭੁੱਲਰਾ ਨੀ ਭੁੱਲਰਾ ਕਹਿੰਦੀ ਹਾਂ ਮਾਤਾ ਕੀ ਹੋਇਆ ਕਹਿੰਦੀ ਨੀ ਤੇਰੇ ਵਾਲਾ ਪਰਾਉਣਾ ਤਾਂ ਛੱਡ ਕੇ ਮੈਦਾਨ ਭੱਜ ਗਿਆ ਜਾਂ ਆਪਣੇ ਮੇਰੂ ਪੋਸਤੀ ਨੂੰ ਲੈ ਕੇ ਆਈ ਜਦੋਂ ਤੁਰਨ ਲੱਗੀ ਕਹਿੰਦੀ ਨੀ ਭੁੱਲਰਾ ਕੱਲ ਅੱਜ ਹੋਰ ਵੀ ਸੁਣ ਕੇ ਜਾਈ ਕਹਿੰਦੀ ਲੱਗਦਾ ਤੇਰਾ ਜੇਠਾ ਅੱਜ ਦਿਓਰ ਕਹਿ ਕੇ ਆਵਾਜ਼ ਮਾਰੀ ਮਿਹਰਬਾਨਾ ਜਿਸ ਵੇਲੇ ਇੰਨੀਆਂ ਗੱਲਾਂ ਕੀਤੀਆਂ ਉੱਥੇ ਕਿਹਾ ਕਹਿੰਦੇ ਘਰ ਤੋਂ ਭੁੱਲਰਾਂ ਤੁਰਪੀ ਨੱਕ ਵਿੱਚ ਪੈਣ ਬਲਾਕ ਸਾਖੀ ਖਾਨੇ ਜਾ ਕੇ ਮਾਰੇ ਮੇਰੂ ਨੂੰ ਹਾਕ ਕਹਿੰਦੀ ਉੱਠ ਵੇ ਦੇਵਰ ਸੁੱਤਿਆ ਕਹਿੰਦੀ ਆ ਮੇਰੇ ਵੱਲਾਂ ਨੂੰ ਚਾਕ ਵੇ ਤੂੰ ਵਾਂਗ ਸਦਾਈਆਂ ਲੇਟਦਾ ਤੇਰੇ ਲੱਗੀ ਬਦਨ ਨੂੰ ਖਾਕ ਕਹਿੰਦੀ ਉੱਠ ਘਰਾਂ ਨੂੰ ਚੱਲੀਏ ਵੇ ਮੈਂ ਤੇਰੇ ਕੱਪੜੇ ਕਰਦੇ ਆ ਸਾਫ ਆ ਰੋਟੀ ਤੇਰੇ ਖਾਣ ਨੂੰ ਫੀਮ ਦੀ ਨਾਲ ਖੁਰਾਕ ਫੁਲਫਾ ਤੇਰੇ ਪੀਣ ਨੂੰ ਦਾਰੂ ਦੇ ਚਾਰ ਗਲਾਸ ਕਹਿੰਦੀ ਤੂੰ ਦੇਵਰ ਮੇਰਾ ਸੂਰਮਾ ਤੇ ਛੋਟੀ ਭੈਣ ਦਾ ਲਿਆ ਦੂੰ ਸਾਕ ਕਹਿੰਦੀ ਤੂੰ ਦੇਵਰਾ ਮੇਰਾ ਸੂਰਮਾ ਛੋਟੀ ਭੈਣ ਦਾ ਲਿਆ ਦੂੰ ਸਾਕ ਕਹਿੰਦੀ ਦੁੱਲਾ ਇੱਥੋਂ ਭੱਜ ਗਿਆ ਕਹਿੰਦੀ ਰਾਠ ਮੁਗਲ ਢਾਉਣਗੇ ਬੈਠਕਾਂ ਭੰਨਗੇ ਟਾਕੀਆਂ ਟਾਕ ਮੈਂ ਪਾਉਂਦੀ ਵਾਸਤਾ ਰੱਬ ਦਾ ਵੇ ਦੌਰਾ ਹੁਣ ਉੱਠ ਕੇ ਵਿਖਾ ਦੇ ਹੱਥ ਕਮੋੜ ਕੇ ਜਵਾਬ ਕਰਦੀ ਆ ਭੁੱਲਰਾ ਲੱਗਦਾ ਹੁਣ ਦੇਖਾ ਦਿਓਰ ਕਹਿ ਕੇ ਆਵਾਜ਼ਾਂ ਮਾਰਦੇ ਸੀ ਭਲਾ ਬਈ ਕਿਹੜੇ ਜਵਾਕੇ ਦੱਸਦੇ ਮੇਰੂ ਦੇ ਨਾਲ ਦੇ
ਨਹੀਂ ਕਹਿੰਦੇ ਇੱਥੇ ਬੈਠ ਤੂੰ ਦੇਵਰ ਮੇਰਾ ਬੈਠੇ ਨਹੀਂ ਉਹ ਕੋਈ ਨਹੀਂ ਛੋਟੀ ਭੈਣ ਦਾ ਲਿਆ ਹੈਗਾ ਅਬਦੁੱਲਾ ਇੱਥੋਂ ਪਤ ਗਿਆ ਇਹ ਦੁਨੀਆ ਕਹਿੰਦੀ ਰਾਠ ਮੁਗਲ ਢਾਉਣਗੇ ਬੈਠਣਗੇ ਟਰੱਕੀਆਂ ਟਾਕ ਮੈਂ ਪਾਉਂਦੀ ਵਾਸਤਾ ਰੱਬ ਦਾ ਮੈਂ ਜਾਉਣਾ ਹੁਣ ਉੱਠ ਕੇ ਰੁੱਖਾਂ ਦੇ ਹੱਥ ਜਿਸ ਵੇਲੇ ਇੰਨੀ ਗੱਲ ਕੀਤੀ ਵਾਰੀ ਆ ਗਈ ਮੈਨੂੰ ਪੋਸਤੀ ਕਹਿੰਦਾ ਆਪਣੇ ਖਾਣ ਪੀਣ ਨੂੰ ਬਾਂਦਰੀ ਤੇ ਟੰਬੇ ਖਾਣ ਨੂੰ ਚੰਗੀਆਂ ਚੰਗੀਆਂ ਖੁਰਾਕਾਂ ਦੁੱਲੇ ਨਵਾਬ ਨੂੰ ਦਿੰਦੇ ਰਹੇ ਆ ਗੋਲੀਆਂ ਦੇ ਮੂਹਰੇ ਅੱਜ ਮੈਨੂੰ ਕਰਨ ਲੱਗੀ ਕਹਿੰਦਾ ਪਾਪਣੇ ਉਹ ਦਿਹਾੜਾ ਯਾਦ ਹੀ ਆ ਤੁਸੀਂ ਬੈਠੇ ਜਦੋਂ ਮੈਂ ਰੋਟੀ ਖਾਣ ਨੂੰ ਆਉਂਦਾ ਤੇ ਸਾਰਾ ਟੱਬਰ ਕਹਿੰਦੇ ਸੀ ਆ ਗਿਆ ਬੂਰਾ ਚੋ ਕਦੇ ਮੈਂ ਪੈਸੇ ਮੰਗਦਾ ਜੇ ਮੈਂ ਅੱਜ ਤੈਨੂੰ ਵਕਤ ਪੈ ਗਏ ਤਾਂ ਜੇਠ ਤੋਂ ਮੈਨੂੰ ਛੋਟਾ ਦਿਓਰ ਬਣਾਈ ਬੈਠੀ ਉੱਥੇ ਕਿਹਾ ਕਹਿੰਦੇ ਅੱਗੇ ਉਹ ਮੇਰੂ ਬੋਲਿਆ ਨੀ ਅੱਜ ਆ ਗਈ ਪੈਣ ਕੇ ਟੋਟਾ ਕਹਿੰਦਾ ਪਾਪਣੇ ਉਹ ਦਿਹਾੜਾ ਤੇਰੇ ਯਾਦ ਆ ਜਦੋਂ ਬੋਲੇ ਨੀ ਬੋਲਾ ਕਲੋਟਾ ਆ ਰੱਖਦੀ ਮੱਥੇ ਨੂੰ ਚਾੜ ਕੇ ਤੇ ਪਾਪਣੇ ਮੂੰਹ ਕਰ ਲੈਂਦੀ ਮੋਟਾ ਮੈਂ ਆਵਾਂ ਰੋਟੀ ਖਾਣ ਮੈਨੂੰ ਦੱਸ ਦੇ ਪੂਰਾ ਝੋਟਾ ਆ ਤੇੜ ਦੀ ਧੋਤੀ ਪਾਟ ਗਈ ਫਿਰ ਮੰਗਿਆ ਨੀ ਦਿੱਤਾ ਲੰਗੋਟਾ ਨੀ ਜੇ ਮੈਂ ਪੈਸੇ ਮੰਗਦਾ ਭੀਮ ਨੂੰ ਨਾ ਦਿਓ ਰੁਪਈਆ ਖੋਟਾ ਆ ਮੰਜੀ ਅਮਲੀ ਦੀ ਖਿੱਚਲੀ ਖੋਲਿਆ ਅਮਲੀ ਦਾ ਕੋਠਾ ਭੰਗ ਵਾਲਾ ਕੁੰਡਾ ਭੰਨਿਆ ਤੋੜਿਆ ਕਊ ਦਾ ਸੋਟਾ ਅੱਜ ਵਕਤ ਪਿਆ ਤੋਂ ਭੁੱਲ ਰਹਾ ਤੈ ਮੈਨੂੰ ਦਿਓਰ ਬਣਾ ਲਿਆ ਛੋਟਾ ਵਕਤ ਪਿਆ ਤੋਂ ਭੁੱਲ ਰਹਾ ਤੈ ਮੈਨੂੰ ਦਿਓਰ ਬਣਾ ਲਿਆ ਛੋਟਾ ਜਾ ਬਾਲਾ ਦੁੱਲੇ ਰਾਠ ਨੂੰ ਇੱਕ ਰੁਪਇਆ ਜਿਹੜਾ ਦੇ ਕੇ ਤੁਰ ਗਿਆ ਧੋਖਾ ਚੰਗੀ ਕਰਦੀਆਂ ਇੱਥੋਂ ਭਾਜਾ ਨਹੀਂ ਤੇਰੇ ਸਿਰ ਵਿੱਚ ਮਾਰੂ ਅੱਗੇ ਆਪੇ ਹੀ ਬਦਲੋ ਬਣਾ ਬਈ ਕੈਸੇ ਜੋ ਆਹਾ ਰੋਟੀ ਖਾ ਲਈ ਪੂਰਾ ਝੋਟਾ
ਇਧਰੋਂ ਚੱਕੀ ਦੇ ਵਿੱਚ ਲੋਟੇ ਪੈਣ ਨੂੰ ਹੱਥ ਪਾਇਆ ਤੇ ਪੁੱਲਰਾਂ ਦੀਆਂ ਭਾਜੜਾਂ ਪੈ ਗਈਆਂ। ਸਾਰ ਨਾਲ ਸਾੜੀ ਰਲਦਾ ਪੈਰਾਂ ਦੇ ਵਿੱਚ ਜੁੱਤੀ ਵੀ ਸਰ ਦੇ ਉੱਤੇ ਚੁੰਨੀ ਨੇ ਕਿੱਥੇ ਆ ਗਈ ਕਿੱਥੇ ਆ ਗਏ ਬਈ। ਮਾਤਾ ਲੱਦੀ ਦੇ ਕੋਲ ਆ ਗਈ। ਮਾਤਾ ਲੱਦੀ ਕਹਿਣ ਲੱਗੀ ਨੀ ਕੀ ਕਹਿੰਦਾ ਤੇਰਾ ਦਿਓਰ ਕਹਿੰਦੀ ਦਿਓਰ ਨੇ ਤਾਂ ਬਿਨਾ ਸੇਮੀਆਂ ਵਕਤ ਆ ਇੱਕ ਦੋ
ਕੋ ਫਰਮਾਇਸ਼ਾਂ ਵੀ ਆ ਉਹ ਵੀ ਪੂਰੀਆਂ ਕਰਨੀਆਂ ਇੱਕ ਪਹਿਲਾਂ ਕੜਾ ਲਾ ਲਈਏ ਹਟਣੇ ਨਹੀਂ ਆਪਾਂ ਰਾਤ ਤੱਕ ਅੱਛਾ ਜੀ ਉਹ ਜਿਸ ਵੇਲੇ ਹੁਣ ਇਸ ਮਾਤਾ ਲੱਦੀ ਨੇ ਜਾ ਕੇ ਕਿਹਾ ਆਪਣੇ ਮੇਰੂ ਪੋਸਤ ਦੇ ਪੁੱਤਰ ਨੂੰ ਪੁੱਤਰ ਸਾਡੀਆਂ ਜੇ ਬਾਂਧਾ ਬੰਨ ਕੇ ਲੈ ਗਏ ਤਾਂ ਮਗਰ ਉਹ ਜ਼ਹਿਰ ਖਾ ਕੇ ਮਰੇਗਾ ਪੁੱਤਰ ਇੱਕ ਵਾਰੀ ਚੱਲ ਕੇ ਮੁਗਲਾਂ ਨਾਲ ਮੱਥਾ ਲਾਈ ਵਾਰੀ ਆ ਗਈ ਮੇਰੂ ਪੋਸਤ ਦੀ ਉੱਥੇ ਕਿਹਾ ਕਹਿੰਦੇ ਅੱਗੇ ਉਹ ਮੇਰੂ ਬੋਲਿਆ ਮਾਤਾ ਕਿਉਂ ਕਰਦੀਆਂ ਤੰਗ ਅਸੀਂ ਆ 70 ਪੋਸਤ ਦੀ ਤੇ ਸਾਡੇ ਹਿਲਦੇ ਹੈਨੀ ਅੰਗ ਉੱਠ ਕੇ ਤੁਰਨੀ ਹੋਮਦਾ ਅਸੀਂ ਕੀ ਕਰਾਂਗੇ ਜੰਗ ਹਲਬੇ ਕੜਾ ਕੀ ਖਾਵਣੇ ਟੋਡੇ ਫੀ ਮਿਲੇ ਨਾ ਭੰਗ ਕਹਿੰਦਾ ਹੁਣ ਮੈਂ ਨਹੀਂ ਜਾਣਾ ਜੰਗ ਨੂੰ ਤੇ ਬੁੜਗੇ ਕਰਦੇ ਰੌਲੇ ਨੂੰ ਬੰਦ ਕਹਿੰਦਾ ਸਿਰ ਨਾ ਖਾ ਨਸ਼ਾ ਟੁੱਟਿਆ ਮਿਹਰਬਾਨ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਜਦੋਂ ਇਹ ਅਮਲੀ ਹੁੰਦੇ ਆ ਇਹਨਾਂ ਦੇ ਨਸ਼ੇ ਖਿੜੇ ਹੁੰਦੇ ਆ ਤਾਂ ਗੱਲਾਂ ਗਿਆਨ ਤੋਂ ਵੀ ਜ਼ਿਆਦਾ ਗਾਂਧੀਆਂ ਕਰ ਜਾਂਦੇ ਆ ਜਦੋਂ ਨਸ਼ੇ ਟੁੱਟੇ ਹੁੰਦੇ ਆ ਫਿਰ ਤੁਹਾਨੂੰ ਪਤਾ ਮਾਪੇ ਮਰੇ ਮਰਾਏ ਆ ਹੁਣ ਕੋਲੇ 11-12 ਪੋਸਤ ਹੀ ਬੈਠਿਆ ਗੱਲਾਂ ਗਿਆਨ ਦੀਆਂ ਕਰਦੇ ਆ ਨਸ਼ੇ ਖਿੜੇ ਹੋਏ ਆ ਉੱਥੇ ਕਿਹਾ ਕਹਿੰਦੇ ਬੋਲੇ 11 ਪੋਸਤ ਹੀ ਇੱਕੋ ਜਿੱਡਾ ਖਾਣ ਉਹ ਮੇਰੂ ਤੂੰ ਪੁੱਤ ਨਹੀਂ ਆਪਣੇ ਬਾਪ ਦਾ ਹੈਗਾ ਤੁਖਮ ਹਰਾਮ ਕਮਲਿਆ ਮਾਂ ਨੂੰ ਮਾਰਦਾ ਬੋਲੀਆਂ ਤੈਨੂੰ ਜੱਗ ਵਿਖਾਉਣ ਵਾਲਿਆਂ ਨੂੰ ਬੋਲੀਆਂ ਮਾਰਨ ਲੱਗਿਆ ਕਮਲਿਆ ਮਾਂ ਨੂੰ ਮਾਰਦਾ ਬੋਲੀਆਂ ਅੱਗੋਂ ਆਉਂਦਾ ਲੱਦੀ ਨੂੰ ਖਾਣ ਤੂੰ ਪਿਛਲੀਆਂ ਗੱਲਾਂ ਛੱਡ ਦੇ ਦੇ ਖੈੜੇ ਨੂੰ ਜਾਣ ਆਪਾਂ ਅਮਲੀ ਲੜਾਈਆਂ ਕਰਾਂਗੇ ਤੇ ਆਹ ਸੋਭਾ ਕਰੂ ਜਹਾਨ ਕਹਿੰਦੇ ਚੱਲ ਮਿਰਜੇ ਨੂੰ ਮਾਰੀਏ ਕਾਹਨੂੰ ਢਿੱਲੇ ਕਰੇ ਪ੍ਰਾਣ ਕਹਿੰਦੇ ਖਾਈਏ ਕਸਮਾਂ ਕੁਰਾਨ ਮਿਹਰਬਾਨ ਜਿਸ ਵੇਲੇ ਅਮਲੀਆਂ ਨੇ ਇੰਨੀ ਗੱਲ ਕੀਤੀ ਤਾਂ ਮਾਤਾ ਲੱਦੀ ਨੇ ਸੋਚਿਆ ਮੇਰਾ ਪੁੱਤ ਮੇਰੇ ਕਹਿਣ ਤੇ ਜੰਗ ਨੂੰ ਜਾਂਦਾ ਤੇ ਚਾਹੇ ਨਾ ਜਾਂਦਾ ਪਰ ਅੱਜ ਨਾਲ ਦੇ ਅਮਲੀ ਭਾਈਆਂ ਦੇ ਕਹਿਣ ਤੇ ਜੰਗ ਨੂੰ ਜ਼ਰੂਰ ਜਾਊਗਾ ਜਿਹੜੇ ਅਮਲੀ ਹੁੰਦੇ ਆ ਇਹ ਇੱਕ ਦੂਜੇ ਦੀ ਗੱਲ ਨੂੰ ਮੰਨ ਲਿਆ ਕਰਦੇ ਆ ਕਦੇ ਪ੍ਰਤਿਆ ਕੇ ਦੇਖ ਲਿਓ ਦੋ ਭਾਈ ਹੋਣ ਸਕੇ ਦੋਨੇ ਹੋਣ ਪੋਸਟ ਦੀ ਅਮਲੀ ਤਾਂ ਉਹਨਾਂ ਦਾ ਅਥਵਾਕ ਬੜਾ ਹੋਊ ਕਦੇ ਪ੍ਰਤਿਆ ਕੇ ਦੇਖ ਲਓ ਪਰ ਹੁਣ ਤੁਸੀਂ ਬਾਕੀਆਂ ਇੱਥੇ ਰੱਖਿਓ ਐਨਾ ਹੋਏ ਪਿੰਡਾਂ ਦੇ ਕਿਤੇ ਆਪਣੇ ਪੋਸਟ ਦੀ ਪਾਲਣ ਸ਼ੁਰੂ ਕਰ ਲਓ ਲਓ ਮਿਹਰਬਾਨ ਜਿਸ ਵਕਤ ਮਾਤਾ ਲੱਦੀ ਨੇ ਸੋਚਿਆ ਵੀ ਅਮਲੀ ਭਾਈਆਂ ਦੇ ਕਹਿਣ ਤੇ ਮੇਰਾ ਪੁੱਤਰ ਜੰਗ ਨੂੰ ਜ਼ਰੂਰ ਜਾਊਗਾ ਉੱਥੇ ਕਿਹਾ ਕਹਿੰਦੇ ਉੱਥੋਂ ਗੱਲ ਅਮਲੀਆਂ ਦੀ ਸੁਣ ਕੇ ਲੱਦੀ ਤੁਰਪੀ ਹੱਲਾ ਕਰਕੇ ਪਰ ਦੇਰ ਜਰਾ ਨਹੀਂ ਲਾਉਂਦੀ ਉਹ ਲਿਆਂਦੀ ਡੋਡਿਆਂ ਦੀ ਬੋਰੀ ਭਰ ਕੇ ਫਿਰ ਡੱਬਾ ਲਿਆਂਦਾ ਫੀਮ ਦਾ ਉੱਤੇ ਹਥੇਲੀ ਦੇ ਧਰ ਕੇ ਜਦੋਂ ਡੋਡੇ ਵੇਖ ਲਏ ਅਮਲੀਆਂ ਤੇ ਫਿਰ ਲਾਲੀਆਂ ਆ ਗਈਆਂ ਚੜ ਕੇ ਹੋ ਗਿਆ ਮੇਰੂ ਪੋਸਤੀ ਜਦੋਂ ਡੋਡੇ ਪੀਲੇ ਮਲ ਕੇ ਪਰ ਬੱਦਲ ਵਾਂਗੂ ਗੱਜਿਆ ਚੜ ਕੇ ਇੱਕ ਚੜਿਆ ਮੇਰੂ ਪੋਸਤੀ ਮੂੰਹੋਂ ਕਲਮਾ ਨਵੀਂ ਦਾ